ਹਾਂਜੀ ਸਤਿ ਸ਼੍ਰੀ ਅਕਾਲ ਜੀ ਹੋਰ ਕੀ ਹਾਲ ਚਾਲ ਆ ਬਾਈ ਤੇ ਉਮੀਦ ਕਰਦੇ ਸਾਰੇ ਠੀਕ ਹੋਵੋਗੇ ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਸਪੈਸ਼ਲ ਬੰਦੇ ਨਾਲ ਮਿਲਾਉਣ ਲੈ ਕੇ ਚੱਲੇ ਆ ਤੇ ਜੁੜੇ ਰਹੋ ਨਾਲ ਜਾ ਕੇ ਤੁਹਾਨੂੰ ਉੱਥੇ ਮਿਲਾਉਣੇ ਆ ਨਾਲ ਆਪਣਾ ਚਾਚਾ ਨਾਲ ਆਪਣੇ ਚੱਲੇ ਆ ਇਸ ਟਾਈਮ ਆ ਅੱਜ ਆਪਾਂ ਚੱਲੇ ਆ ਮਿਲਾਉਣੇ ਆ ਤੁਹਾਨੂੰ ਕਿ ਬਾਈ ਦੇ ਨਾਲ चमक शाइन वेखो तुसीं रंग दे विच कितनी सोहणी आई हुई पूरा लश्कदा नाले अंदर पई आ शो इस टाइम धुप्पे पई होवे उह तां चमकणी तां दुखणी ठीक है बई अच्छा लपेट च आ गया ठीक है बई इस तरह दा आया सी आपां इस तरह दा बना के दित्ता अच्छा ठीक है आ स्वराज ठीक है ठीक है ठीक है 17-18 मॉडल जिवें कह दईए लुक च ओह तैयार कीता सी ठीक है आ वेख सकदे आ बई तुसीं आ ट्रैक्टर आए मच गया सीगा इह नवां ट्रैक्टर बना के दित्ता कोई कह नहीं सकदा वी ट्रैक्टर ओह सी बई आ फोटो च नहीं पछाण आउंदी वेख लै यार वी आ ट्रैक्टर होगा पहुंच गए बाई को तकरीबन तुम सारे जानते ही हो गए बाई तू बहुत बाई का नाम वा तो जी थान के उपर आप पहुंचे सके पेंड पंजग्राई आप बाई की जेला ट्रैक्टर वर्कशाप के नाते बाई की वर्कशाप काम का कस बाई को पूरा ही होंगे ट्रैक्टर जिन्ने एक बाई तैयार करता तकरीबन चले जाते हैं तो अच्छे ट्रैक्टर जोड़े तैयार हो जाते हैं थोनों वो बारे दिखाने आप की बाई करता वो ट्रैक्टर की मॉडिफाई किया तकरीबन बाई को 9-11 भी खड़े आ ते आ मेरे पिछले पासे ते देखते सीगे हिंदुस्तान आपदे टाइम दा पूरा राजा ट्रैक्टर सुपर ट्रैक्टर भी खड़ा ये भी मॉडिफाई होने वास्ते आया हुआ तो आ पैरदान जिवें बाई उन्होंने इत्थे लाते इहदे ते एक 9-11 ट्रैक्टर यह तैयार हो जाता आ जाओ थोनों आपां बाई नाल मिलाउणे आ अगे दी गलबात आपां बाई नाल करा मुरदियां के जान पाने काम ही हो जाता है अच्छा मतलब प्लेटफार्म उच्चा करना सारा सिस्टम दुबारा हिलाना पैदा है शो भी चकनी पैंदी है ठीक है ठीक ठीक है ये वो कट के प्रेवर मार के अस्ता मार के हां जी हां जी ये कहनो ने फिट करया इनु पेट ये करना है सिंगल गोड़ी है जे ठीक है भाई लेविलेशन च होनी है लेमन ठीक है ठीक ठीक है पेंट सारा टूके दा वरत दे बाहर कर लो मिनट खड़का ही दे ਤੇ ਇਹਨੂੰ ਆਪਾਂ ਟੂਕੇ ਦਾ ਪੇਂਟ ਕਰਕੇ ਹਾਂਜੀ ਹਾਂਜੀ ਲੈਮੀਨੇਸ਼ਨ ਚੜਾਉਣੀ ਆਪਾਂ ਲੈਮੀਨੇਸ਼ਨ ਚੜਾਉਣੀ ਹੈ ਠੀਕ ਆ ਬਈ ਸ਼ੈਨਕ ਬਾਡੀ ਦੀ ਪੂਰੀ ਸ਼ੈਨਕ ਹੋਊਗੀ ਠੀਕ ਆ ਬਈ ਠੀਕ ਆ ਬਾਡੀ ਨਹੀਂ ਸ਼ੋਰ ਹੀ ਚਮਕ ਹੋਊਗੀ ਉਦ ਦੁਗਣੀ ਬਾਡੀ ਦੀ ਬਾਡੀ ਚਮਕ ਹੋਊਗੀ ਸਹੀ ਹੈ ਕਿਉਂਕਿ ਸ਼ੋ ਮਗਰਾਣਾ ਤਾਂ ਹਰੇਕ ਚਮਕਾ ਦਿੰਦਾ ਬਈ ਸਹੀ ਗੱਲ ਹੈ ਮੇਨ ਤਾਂ ਬਾਡੀ ਦੀ ਗੱਲ ਹੁੰਦੀ ਹਾਂ ਸਹੀ ਗੱਲ ਹੈ ਸ਼ੋ ਮਗਰਾਣਾ ਤੇ ਧਵਾ ਕੇ ਕੱਪੜਾ ਮਾਰ ਦਿੰਦੇ ਬਾਡੀ ਦਾ ਕੋਈ ਕੱਪੜਾ ਕੋਈ ਹਾਂ ਬਾਡੀ ਦੀ ਸੁਭਾਈ ਵੀ ਘੱਟ ਹੁੰਦੀ ਹੈ ਸ਼ੋ ਦੀ ਵਾਲੀ ਕਰਦੇ ਆ ਜੇ ਗਾਹਕ ਵੀ ਤਕਰੀਬਨ ਤਾਂ ਕਿ ਵਿੱਚੋਂ ਰਿਮਾਂ ਦੀ ਸ਼ੋ ਦੇ ਵਿੱਚੋਂ ਬਾਡੀ ਦੀ ਸਾਰੀ ਤਿਆਰੀ ਹੋ ਗਈ ਪੂਰੀ ਠੀਕ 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 ਹੈ ਵੀਰੇ ਜਿਹਨਾਂ ਜਿਹੜਾ ਆਪਦੀ ਤਸੰਦੀ ਹਰੇਕ ਕੰਮ ਚ ਹੁੰਦਾ ਅਸੀਂ ਕਸਟਮਰ ਨੂੰ ਟ੍ਰੈਕਟਰ ਡੀਲ ਨਹੀਂ ਕਰਦੇ ਨਹੀਂ ਟ੍ਰੈਕਟਰ ਨੂੰ ਫੜਾਉਂਦੇ ਹਾਂਜੀ ਹਾਂਜੀ ਕਸਟਮਰ ਨੂੰ ਫੜਾਉਂਦੇ ਟ੍ਰੈਕਟਰ ਠੀਕ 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 ਆ ਮਤਲਬ ਟਕਾ ਕੇ ਨਾ ਤਸੱਲੀ ਕਰਕੇ ਉਦੋਂ ਬਾਅਦ ਬਾਹਰ ਵੀ ਉਹਨਾਂ ਨਾੜ ਕੇ ਟ੍ਰੈਕਟਰ ਹਾਂਜੀ ਹਾਂਜੀ ਮਾਡਲ ਹੈਗਾ ਉਹ ਮੇਰਾ 97 ਦਾ ਮਾਡਲ ਆ ਠੀਕ ਆ ਜਿਹੜਾ ਉਹ ਮੂਰੇ ਬਾਹਰ ਖੜਾ ਹਨਾ ਠੀਕ ਉਹ ਵੀ ਦਿਖਾ ਦਿੰਦੇ ਆਪਾਂ ਬਾਈਆਂ ਨੂੰ ਆ ਟ੍ਰੈਕਟਰ ਹੁਣ ਇਹਦੇ ਲੋਹਾ ਕੱਢੀ ਆ ਨਾ ਇਹ ਦੋ ਤਿੰਨ ਦਿਨ ਹੁਣ ਲੋਹਾ ਕੱਢਣ ਦੀ ਲੱਗ ਠੀਕ ਠੀਕ ਆ ਜਿਹੜਾ ਆ 9-11 ਹਨਾ ਹਾਂਜੀ ਇਹ 9-11 ਠੀਕ ਆ ਬਈ ਇਹ ਹੈਗਾ ਆਪਣਾ 2003 ਵਾਲਾ ਮਰੇਰਕੋਟ ਦੇ ਮਰੇਰਕੋਟ ਦੇ ਦਵਾਇਆ ਹੈ ਠੀਕ ਠੀਕ ਆ ਆ ਦਰਸ਼ਕ ਵੀਰੋ ਤੁਸੀਂ ਦੇਖ ਸਕਦੇ ਹੋ ਤੁਸੀਂ ਆਹ ਪਲੇਟਫਾਰਮ ਲਾਇਆ ਬਾਈ ਉਹਨਾਂ ਨੇ ਬਹੁਤ ਵਧੀਆ ਪੌੜੀ ਲੱਗਣੀ ਹੈ ਜੀ ਠੀਕ ਹੈ ਬਈ ਲੱਗਣੀ ਹੈ ਜੀ ਠੀਕ ਹੈ ਠੀਕ ਹੈ ਜੀ ਪੂਰੀ ਫੀਲਿੰਗ ਪੂਰੀ ਘੈਂਟ ਆਉਗੀ ਟ੍ਰੈਕਟਰ ਦੇ ਠੀਕ ਠੀਕ ਹੈ ਹਾਂ ਪੂਰਾ ਉੱਚਾ ਹੀ ਬਣ ਜਾਣਾ ਹਨਾ 17 ਦੇ ਮਗਰ ਦੇ ਟਾਇਰ ਹੈ ਜੀ 17 ਦੇ ਟਾਇਰ ਠੀਕ ਹੈ ਆ ਬੈਟਰੀ ਬਾਕਸ ਲੱਗਿਆ ਨਾਲ ਹਨਾ ਇਹ ਬੈਟਰੀ ਬਾਕਸ ਲੱਗੇ ਠੀਕ ਹੈ ਪੈਰਦਾਨ ਵੀ ਬਿਲਕੁਲ ਉਵੇਂ ਸਰਾਕ ਕੱਟ ਕੇ ਹਨਾ ਪੂਰਾ ਓਰੀਜਨਲ ਵਾਲਾ ਕੰਮ ਜਿਵੇਂ ਜੈਨੂਅਲ ਵਾਲਾ ਕੰਮ ਕੀਤਾ ਬਾਈ ਉਹਨਾਂ ਨੇ ਬਹੁਤ ਵਧੀਆ ਤਿਆਰ ਕੀਤਾ ਇਧਰੋਂ ਤੁਹਾਨੂੰ ਦਿਖਾ ਦਿੰਦੇ ਆਪਾਂ
पेंट एच पी किया ठीक है ठीक है मतलब मॉडिफाई दे नाल आपा मिस्त्री दे काम सारा करदे हैं ना आपा ठीक है हां जी बाकी वीरो काम बोलदा हुंदा बंदे दा हना भी दसण दी लोड़ नहीं पैंदी हुंदी आपां नूं भी बंदियां दे विच की कला हना ते बाकी तुसीं सारयां ने वेख्या होगा बाई हुण ते ट्रैक्टर तैयार कीते वे आ बैटरी बॉक्स वी बाई हुण लाए वे आ सफाई तुसीं देख सकदे आ तुसीं आ तुहानूं दिखा दिंदे आ बाकी जो चमक वास्ते बाई हुण अजे मारना सारा करना अजे जिवें कह लो कच्चा तैयार कीता वे आ एक तरह हां अस्त्र मारिया वे प्रैमर ठीक है बई ठीक है ते पटीन बई आपां घट ही वरतदे आ ਤਿਆਰ ਕੀਤੀ ਚਮਕ ਸ਼ਾਈਨ ਵੇਖੋ ਤੁਸੀਂ ਰੰਗ ਦੇ ਵਿਚ ਕਿੰਨੀ ਸੋਹਣੀ ਆਈ ਹੋਈ ਪੂਰਾ ਲਿਸ਼ਕ ਦਾ ਨਾਲੇ ਅੰਦਰ ਪਈ ਆ ਸ਼ੋ ਇਸ ਟਾਈਮ ਇਹ ਤੇ ਧੁੱਪੇ ਪਈ ਹੋਵੇ ਉਹ ਤਾਂ ਚਮਕੜੀ ਤੋਂ ਦੁੱਗਣੀ ਚਮਕੂ ਫਿਰ ਸਾਰੇ ਆਪਣੇ ਜਿਹੜੇ ਨਾਟ ਗਿਆ ਨਾ ਫੂਡ 3600 ਹੋ ਗਿਆ ਜੀ ਆਪਣਾ ਮਿੰਸੀ ਹੋ ਗਿਆ ਮਹਿੰਦਰਾ ਇਹ ਤਿਆਰ ਕੀਤੇ ਹੋਏ ਸਾਰੇ ਆਪਾਂ ਠੀਕ ਆ ਦੇਖ ਸਕਦੇ ਬਾਈ ਤੁਸੀਂ ਬਾਈ ਹੁਣ ਦੇ ਮਗਰੋਂ ਫਰੇਮ ਬਣਾ ਕੇ ਲਾਇਆ ਹੋਇਆ ਪੂਰਾ ਕਿਹੜੇ ਕਿਹੜੇ ਟ੍ਰੈਕਟਰ ਬਾਈ ਹੁਣ ਤਿਆਰ ਕੀਤੇ ਹੋਏ ਟ੍ਰੈਕਟਰ ਸੀਗਾ ਢਿੱਮਾ ਨੂੰ ਸੀ ਸਵਰਾਜ 800 ਜੀ ਠੀਕ ਆ ਬਾਈ ਇਹ ਥੋੜਾ ਨੁਕਸਾਨ ਹੋ ਗਿਆ ਟ੍ਰੈਕਟਰ ਲੱਗ ਦੇ ਵਿੱਚ ਲਪੇਟ ਚ ਆ ਗਿਆ ਅੱਛਾ ਲਪੇਟ ਚ ਆ ਗਿਆ ਠੀਕ ਆ ਬਾਈ ਇਸ ਤਰ੍ਹਾਂ ਦਾ ਆਇਆ ਸੀ ਆਪਾਂ ਇਸ ਤਰ੍ਹਾਂ ਦਾ ਬਣਾ ਕੇ ਦਿੱਤਾ ਅੱਛਾ ਠੀਕ ਆ ਆ ਸਵਰਾਜ ਠੀਕ ਨਾ 17-18 ਮਾਡਲ ਜਿਵੇਂ ਕਹਿ ਦਈਏ ਲੁੱਕ ਚ ਉਹ ਤਿਆਰ ਕੀਤਾ ਸੀ ਠੀਕ ਆ ਆ ਵੇਖ ਸਕਦੇ ਆ ਬਾਈ ਤੁਸੀਂ ਆ ਟ੍ਰੈਕਟਰ ਐ ਮੱਚ ਗਿਆ ਸੀਗਾ ਇਹ ਪੁਰਾਣਾ ਪੇਂਟ ਜਮਾ ਖੁਰਚ ਦਿੰਦੇ ਹਨਾ ਬਈ ਜਮਾ ਬਿਲਕੁਲ ਵੀ ਨਹੀਂ ਹੈਗਾ ਹੁਣ ਆਹ ਟ੍ਰੈਕਟਰ ਦੀ 2003 ਮਾਡਲ ਦੀ ਸ਼ੋਅ ਦਾ ਰੰਗ ਬਹੁਤ ਜ਼ਿਆਦਾ ਪਿਆ ਸੀ ਠੀਕ ਹੈ ਬਈ ਕਿਹਾ ਜੀ ਕਿਵੇਂ ਹੁਣ ਇੱਥੇ ਤੁਹਾਨੂੰ ਪਤਾ ਵਿਚਾਰ ਦੇ ਹਟਦੇ ਹਾਂ ਇਹ ਰੰਗ ਮਾਰਦੇ ਮੈਂ ਨਹੀਂ ਸਹੀ ਗੱਲ ਅਸੀਂ ਲੋਹਾ ਕੱਢੇ ਬਣਾ ਪੇਂਟ ਅੱਜ ਇਹਨਾਂ ਦੇ ਤਾਂ ਆਪ ਨੂੰ ਸੰਤੁਸ਼ਟੀ ਨਹੀਂ ਸਹੀ ਆਉਂਦੀ ਹਨਾ ਕਿਉਂਕਿ ਬਈ ਗਾਹਕ ਦਾ ਇਸ ਟਾਈਮ ਕੋਲੇ ਹੈ ਨਹੀਂ ਹਾਂ ਆ ਜਿਹੜੇ ਬਾਈ ਦੀ ਤੁਸੀਂ ਆ ਟ੍ਰੈਕਟਰ ਤਿਆਰ ਹੋਈ ਜਾਂਦਾ ਤੁਸੀਂ ਆਪ ਦੇਖ ਸਕਦੇ ਹੋ ਬਾਈ ਇਸ ਟਾਈਮ ਟ੍ਰੈਕਟਰ ਵਾਲੇ ਦੇ ਕੋਲੇ ਹੈ ਨਹੀਂ ਇਹਨਾਂ ਦੇ ਜਮਾ ਜਿੰਨਾ ਚਿਰ ਤੱਕ ਆਪ ਨੂੰ ਸੰਤੁਸ਼ਟੀ ਨਹੀਂ ਹੁੰਦੀ ਉਹਨਾਂ ਟਾਈਮ ਤੱਕ ਬਾਈ ਹੁਣੀ ਗਾਹਕ ਕਰਦੇ ਨਹੀਂ ਪੇਟ ਜੋਬ ਤੇ ਘਰ ਪਹੁੰਚਾਉਂਦੇ ਨਹੀਂਗੇ ਹੁਣ ਆ ਵੇ ਲੋ ਸਾਰਾ ਖੋਲ ਕੇ ਜਿਵੇਂ ਸਭ ਸਾਰਾ ਖੁੱਲਿਆ ਪਿਆ ਉਹ ਟ੍ਰੈਕਟਰ ਦਾ ਬਾਹਰਲੇ ਦਾ ਠੀਕ ਹੈ ਬਿਲਕੁਲ ਆਏ ਜਮਾ ਸਾਫ਼ ਕਰ ਦਿੰਦੇ ਆ ਬਿਲਕੁਲ ਹੁਣ ਉਹ ਟ੍ਰੈਕਟਰ ਉੱਥੇ ਜੰਗਲ ਦੇ ਇੱਥੇ ਖੜਾ ਸੀਗਾ ਜੀ ਹਾਂਜੀ ਬਾਈ ਤੇ ਉਹਦੇ ਨਾਟ ਨਹੀਂ ਖੁੱਲਦੇ ਸੀ ਉਹ ਨਾਟ ਖੁੱਲਿਆ ਸੀ ਬਾਹਰ ਕੱਢਿਆ ਟ੍ਰੈਕਟਰ ਠੀਕ ਹੋ ਗਏ ਸਾਨੂੰ ਪੇਂਟ ਖੁਰਚਣ ਤੇ ਉਹ ਟ੍ਰੈਕਟਰ ਠੀਕ ਆ ਟ੍ਰੈਕਟਰ ਦਾ ਬਾਈ ਹਨਾ ਆ ਦੇਖ ਸਕਦੇ ਹੋ ਤੁਸੀਂ ਬਾਈ ਕਿਤੇ ਟਲਾ ਕੇ ਕੋਈ ਪਟੀਨ ਨਾ ਲੱਗੂ ਕੋਈ ਹਾਂ ਬਿਲਕੁਲ ਜਮਾ ਆ ਦੇਖ ਸਕਦੇ ਹੋ ਤੁਸੀਂ ਬਾਈ ਤਿਆਰ ਹੋਇਆ ਵੇ ਟ੍ਰੈਕਟਰ ਦਾ ਆਪਾਂ ਦੇਖ ਹੀ ਲੈਨੇ ਆ ਆ ਤਿਆਰ ਹੁੰਦਾ ਵੇ ਟ੍ਰੈਕਟਰ ਦੇਖੋ ਬਾਈ ਤੁਸੀਂ ਕੁਆਲਿਟੀ ਦੇਖੋ ਕਿੰਨੀ ਵਧੀਆ ਬਾਈ ਨੇ ਸਾਰਾ ਪੇਂਟ ਬਿਲਕੁਲ ਰਗੜਤਾ ਬਾਈ ਨੇ ਖੁਰਚਦਾ ਜਮਾ ਲੈਣੀ ਹੈ ਜੀ ਠੀਕ ਹੈ ਬਾਈ ਆਹ ਇਹਦੀ ਲੈਣੀ ਹੈ ਪੱਟੀ ਠੀਕ ਹੈ ਬਾਈ ਸਾਰਾ ਕੋ ਟ੍ਰੈਕਟਰ ਖੁੱਲ ਕੇ ਜਿੰਨਾ ਵੀ ਹੋ ਸਕਦਾ ਹਾਂਜੀ ਹਾਂਜੀ ਕੀ ਪੇਂਟ ਹੁੰਦਾ ਹੈ ਇਹ ਹੈ ਕਿ ਆਪਾਂ ਟ੍ਰੈਕਟਰ ਪੂਰੇ ਸਾਰਾ ਕੁਝ ਨਹੀਂ ਨਹੀਂ ਵਧੀਆ ਇਹ ਵੀ ਬਾਈ ਪਲੇਟਫਾਰਮ ਕਰ ਰਹੇ ਤੇ ਵੀ ਲਾਉਣਾ ਵਾ ਇਹਦਾ ਵੀ ਲਾਇਆ ਬਾਈ ਠੀਕ ਹੈ ਕਰਤਾ ਤਿਆਰ ਮਤਲਬ ਠੀਕ ਪਲੇਟਫਾਰਮ ਹੈ ਛੋ ਚੱਕ ਦੀ ਟੈਂਕੀ ਉੱਪਰ ਹਾਂਜੀ ਹਾਂਜੀ ਠੀਕ ਹੈ ਬਾਈ ਮੂਰੇ ਵੀ 11 ਨੰਬਰ ਦੇ ਪਾਵਾਂ ਠੀਕ ਹੈ ਬਾਈ ਠੀਕ ਇਹਦਾ ਆਪਾਂ ਮਗਰਲੇ ਸਦਾ ਬ੍ਰੇਕਾਂ ਦਾ ਹਾਂਜੀ ਹਾਂਜੀ ਠੀਕ ਹੈ ਬਾਈ ਟੈਸ ਦਾ ਕੰਮ ਕਰਿਆ ਠੀਕ ਹੈ ਬਾਈ ਠੀਕ ਹੈ ਬਹੁਤ ਮਾਰਾ ਸੀ ਇਹਦਾ ਕਹਿੰਦਾ ਕਸਟਮਰ ਨੇ ਗੌਰ ਨਹੀਂ ਕੀਤੀ ਸੀ ਗ੍ਰੀਸ ਨਹੀਂ ਦਿੱਤੀ ਸੈਂਟਰ ਪੈਨ ਠੀਕ ਹੈ ਠੀਕ ਹੈ ਠੀਕ ਹੈ ਬੱਟਿਆ ਤੁਸੀਂ ਸਭ ਕੁਝ ਲਾ ਕੇ ਠੀਕ ਹੈ ਆਪਾਂ ਉਹ ਵੀ ਬਣਾਏ ਨਹੀਂ ਠੀਕ ਹੈ ਆ ਇਹਦੇ ਨਾਟ ਸੀਗੇ ਵੇਟ ਲੱਗੇ ਸੀ ਹਾਂਜੀ ਹਾਂਜੀ ਉਹ ਖਰਾਬ ਸੀਗੇ ਠੀਕ ਹੈ ਬਾਈ ਉਹ ਸਾਰੇ ਨਾਟ ਇਹ ਚੇਂਜ ਕਰਨੇ ਪਰ ਐਮ ਵੀ ਚੇਂਜ ਕਰਨੇ ਇਹਦੇ ਸਹੀ ਹੈ ਬਿਲਕੁਲ ਠੀਕ ਹੈ ਉਹ ਕਸਟਮਰ ਪੈਸੇ ਲਾ ਰਿਹਾ ਜੀ ਉਹਨੂੰ ਪਤਲਾ ਹੋਵੇ ਕਿ
ਨਹੀਂ ਬਾਈ ਸਵਾਦ ਵੀ ਤਾਂ ਹੀ ਆ ਫਿਰ ਸਹੀ ਗੱਲ ਹੈ ਆਹ ਬਾਈ ਵੇਖੋ ਤੇ ਖਰਚੀ ਜਾਂਦਾ ਰੰਗ ਆਏ ਨੀ ਬਾਈ ਹੁਣੀ ਆਪਣੇ ਆਇਆਂ ਤੋਂ ਲੱਗੇ ਪਹਿਲਾਂ ਹੀ ਬਾਈ ਲੱਗੇ ਪਏ ਸੀ ਖਰਚਣ ਪੇਟ ਇਹ ਤੇ ਬਾਈ ਕਹਿੰਦੇ ਬਿਲਕੁਲ ਵੀ ਆਪਾਂ 1% ਵੀ ਪੇਂਟ ਨਹੀਂ ਛੱਡਦੇ ਸਾਰਾ ਖਰਚ ਕੇ ਦੁਬਾਰਾ ਤਿਆਰ ਕਰਦੇ ਆ ਆਹ ਇੱਕ ਬਾਈ ਹੁਣਾਂ ਕੋਲੇ ਹਿੰਦੁਸਤਾਨ ਟਰੈਕਟਰ ਆਇਆ ਸੁਪਰ ਇਹ ਕਿਹੜਾ ਬਾਈ 60 ਦਾ ਇਹ 50 ਦਾ ਠੀਕ ਆ ਬਈ ਆਹ ਟਰੈਕਟਰ ਵੀ ਇਹ ਵੀ ਸਾਰਾ ਹੀ ਹੈ ਨਾ ਓਵਰਆਲ ਹੀ ਕਰਨਾ ਨਾ ਸਾਰਾ ਹੀ ਕਰਾਈ ਆਪਾਂ ਇਹ ਗੰਗਾਨਗਰ ਤੋਂ ਟਰੈਕਟਰ ਆਇਆ ਗੰਗਾਨਗਰੋਂ ਠੀਕ ਆ ਬਈ ਟਰੈਕਟਰ ਲਿਆ ਸੀਗਾ ਠੀਕ ਆ ਜੀ ਲੈ ਕੇ ਤੇ ਟਰੈਕਟਰ ਉਹਨੇ ਆਪਾਂ ਕੋਲੇ ਪਹੁੰਚਦਾ ਕਰਤਾ ਜੀ ਠੀਕ ਆ ਬਈ ਟਰੈਕਟਰ ਉਹਨੇ ਜਦੋਂ ਪਹੁੰਚਦਾ ਕਰਤਾ ਸੀ ਉਹਨੂੰ ਦੇਖਿਆ ਠੀਕ ਆ ਜੀ ਇਹ ਨਹੀਂ ਕਿ ਟਰੈਕਟਰ ਸਾਡੇ ਕੋਲੇ ਆ ਗਿਆ ਹਾਂਜੀ ਹਾਂਜੀ ਪਹਿਲਾਂ ਉਹ ਚਲਾ ਕੇ ਚੈੱਕ ਕਰਦੇ ਆ ਠੀਕ ਆ ਬਈ ਕੰਮ ਨਾਲ ਦੇਖ ਕੇ ਠੀਕ ਹੈ ਕਮੀਆਂ ਠੀਕ ਆ ਸਹੀ ਆ ਬਈ ਇਹ ਨਹੀਂ ਆਇਆ ਕਿ ਖਿਲਾਰ ਦੋ ਹਾਂਜੀ ਹਾਂਜੀ ਵੀ ਜੋ ਚੀਜ਼ ਹੋਣ ਵਾਲੀ ਹੈ ਟਰੈਕਟਰ ਦੀ ਉਹੀ ਕਰਨੀ ਹੈ ਸਹੀ ਗੱਲ ਠੀਕ ਹੈ ਠੀਕ ਹੈ ਬਈ ਹਾਂਜੀ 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 ਹਾਂ ਹਾਂ ਸਹੀ ਹੈ ਸਹੀ ਬਈ ਹਾਂਜੀ ਠੀਕ ਹੈ ਪਾਵਰ ਸਟੇਸ਼ਨ ਵੀ ਕਰਦਾ ਠੀਕ ਹੈ ਬਈ ਆਹ ਦੇਖ ਸਕਦੇ ਹੋ ਬਈ ਸਵਰਾਜ ਵਾਲੀ ਟੈਂਕੀ ਲਈ ਠੀਕ ਹੈ ਟੈਂਕੀ ਠੀਕ ਹੈ ਠੀਕ ਹੈ ਠੀਕ ਹੈ ਬਈ ਆਰਮੀ ਰੋਲ ਡੈਨਫੋਰਸ ਦਾ ਲਾਇਆ ਆਪਾਂ ਰੀਨੋ ਠੀਕ ਹੈ ਬਈ ਇਹ ਆ ਸਟੇਨਰ ਰੜ ਤੋਂ ਹੋਰ ਟਰੈਕਟਰ ਹੀ ਲਾਈਏ ਦੀ ਹਾਂਜੀ ਹਾਂਜੀ ਠੀਕ ਹੈ ਬਈ ਠੀਕ ਹੈ ਠੀਕ ਹੈ ਠੀਕ ਹੈ ਇਹ ਦੁਆਦ ਆਪਾਂ ਪੇਂਟ ਜੋਬ ਰਹਿ ਗਈ ਬਸ ਇਹਦੀ ਵੀ ਹਨਾ ਹਾਂ ਪਲੇਟਫਾਰਮ ਘੋੜਾ ਹਾਂ ਪੂਰਾ ਮਜ਼ਬੂਤ ਲੱਗਿਆ ਵੈਰ ਪਲੇਟਫਾਰਮ ਆ ਵੇਖੋ ਪਲੇਟ ਆ ਇਹਦੀ ਸਪੈਸ਼ਲ ਪਲੇਟ ਪਾਵਰ ਸਟੇਨਰ ਤੇ ਇੰਨੀ ਮੋਟੀ ਲਾਈਏ ਠੀਕ ਹੈ ਬਈ ਇੰਨੀ ਮੋਟੀ ਇਹ ਦੇਖ ਸਕਦੇ ਬਈ ਤੁਸੀਂ ਪੌਣੀ ਇੰਚ ਦੀ ਪਲੇਟ ਆ ਘੱਟੋ ਘੱਟ ਇਹ ਇਹਦੇ ਫਿਰ ਇੱਥੇ ਟੈਂਕੀ ਸੀਗੀ ਟੈਂਕੀ ਇੱਥੋਂ ਤੱਕ ਹੁੰਦੀ ਸੀ ਟੈਂਕੀ ਲੰਮੀ ਕਰਤੀ ਇਹਦੀ ਆਪਾਂ ਠੀਕ ਆ ਬਈ ਠੀਕ ਹੈ ਬੈਟਰੀ ਦੋ ਇੱਥੇ ਬਕਸੇ ਥੱਲੇ ਪਾ ਦੇ ਠੀਕ ਹੈ ਬਈ ਠੀਕ ਹੈ ਜੀ ਦੋ ਰੱਖਣੇ ਦੱਸਣੇ ਆ ਬੈਟਰੀ ਬਕਸ ਲਾਦਾ ਠੀਕ ਹੈ ਬੈਂਡਰ ਰੱਖਿਆ ਹੋਇਆ ਸੀ ਹੁਣ ਆਪਾਂ ਬੈਂਡਰੀਆਂ ਦੋ ਰੱਖਾਂਗੇ ਹਾਂਜੀ ਹਾਂਜੀ ਟੈਂਕੀ ਡੀਜ਼ਲ ਟੈਂਕੀ ਦਾ ਵੱਡਾ ਕਰਤਾ ਠੀਕ ਹੈ ਬਈ ਅੱਛਾ ਠੀਕ ਹੈ ਬਈ ਠੀਕ ਹੈ ਬਗਰਲੇ ਦੇ ਟਾਇਰ ਹੈਗੇ ਆਪਣੇ 16 ਨੰਬਰ ਤੇ ਆਪਾਂ ਇਹਦੇ ਹੋ ਸਕਦਾ 17 ਨੰਬਰ ਪਾਈਏ 17 ਨੰਬਰ ਪਾਈਏ ਠੀਕ ਹੈ ਕਿਉਂਕਿ ਇਹਨੂੰ ਆਪਾਂ 60 HP ਕਰਤਾ ਜੀ ਅੱਛਾ ਪਾਵਰ ਵੀ ਵਧਾਈ ਹੈ ਠੀਕ ਹੈ 60 HP ਵੀਰੇ ਕਰਤਾ ਟਰੈਕਟਰ ਇਹ ਤੇ ਬਾਕੀ ਮਕੈਨੀਕਲ ਕੰਮ ਇਹਨਾਂ ਨੇ ਜਮਾਂ ਕੰਪਲੀਟ ਕਰਕੇ ਹੁਣ ਪੇਂਟ ਜੋਬ ਤੇ ਕਰਤਾ ਰੇਟਰ ਇਹ ਛੋਟਾ ਲੱਗੂ ਗੇਅਰ ਵਾਲਾ ਠੀਕ ਹੈ ਬਈ ਪਾਵਰ ਸਟੇਰਿੰਗ ਦੀ ਫਿਟਿੰਗ ਦੇਖ ਲਓ ਜੀ ਠੀਕ ਹੈ ਬਈ ਆ ਦੇਖ ਸਕਦੇ ਤੇ ਪਾਵਰ ਸਟੇਰਿੰਗ ਦੀ ਬਈ ਫਿਟਿੰਗ ਇਹ ਡਬਲ ਐਕਟਿੰਗ ਪੰਪ ਲਾਇਆ ਬਈ ਉਹਨਾਂ ਨੇ ਹਾਂਜੀ ਠੀਕ ਹੈ ਬਈ ਤੇ ਇੱਕ ਟਰੈਕਟਰ ਆਪਣਾ ਉਹ ਖੜਾ ਹਨਾ 911 ਲੋ ਵੀਰੋ ਇੱਕ 911 ਟਰੈਕਟਰ ਆ ਖੜਾ ਬਈ ਇਹਦਾ ਕਰਤਾ ਤੁਸੀਂ ਕੰਮ ਕਿਹਦੇ ਕਰਨ ਵਾਲਾ ਅੱਛਾ ਆਇਆ ਹੀ ਟਰੈਕਟਰ ਜੀ ਠੀਕ ਹੈ ਅੱਛਾ 65 ਬਈ ਹੋਇਆ ਪਿਆ ਹਾਂਜੀ ਸਲਾਸ ਦੂਜੇ ਪਾਸੇ ਆ ਕੰਮ ਕਰਨ ਵਾਲਾ ਉਹ ਆਪਾਂ ਕੰਮ ਕਰਨਾ ਹੈ ਪਾਵਰ ਸਟੇਰਿੰਗ ਦੀ ਮਕੈਨੀਕਲ ਦਾ ਜਿਹੜਾ ਕੰਮ ਆ ਹਾਂਜੀ ਹਾਂਜੀ ਪਾਵਰ ਸਟੇਰਿੰਗ ਦਾ ਨਾ ਕੋਈ ਚੰਗੀ ਫਿਟਿੰਗ ਨਹੀਂ ਚੰਗੀ ਨਹੀਂ ਹਾਂਜੀ ਹਾਂਜੀ ਬਹੁਤ ਗੇੜੇ ਆ ਰਹੇ ਇੱਕ ਮਗਰਲੇ ਸੀ ਆਵਾਜ਼ ਆ ਰਹੀ ਆ ਠੀਕ ਹੈ ਜੀ ਕਰਕੇ ਫਿਰ ਸੁਭਾ ਦੇ ਟਾਰ ਡਿਜ਼ਾਈਨ ਕੋਈ ਨਹੀਂ ਹਾਂਜੀ ਹਾਂਜੀ ਆਪੇ ਦਾ ਕੰਮ ਕਰਨਾ ਜੋ ਜੀ ਆਪਾਂ ਚੇਂਜ ਕਰਦੇ ਠੀਕ ਹੈ ਬਈ ਟਾਇਰ ਵੱਡੇ ਪਾਉਂਦਾ ਕਿ 17 ਨੰਬਰ ਪਾਵਾਂਗੇ ਹਾਂਜੀ ਹਾਂਜੀ ਠੀਕ ਹੈ ਬਈ ਸ਼ੋ ਇਹਦੀ ਤਾਂ ਉੱਤੇ ਨੂੰ ਖੁੱਲਦੀ ਬਣਾਉਣੇ ਆਪਾਂ ਹਨਾ ਬਈ ਠੀਕ ਹੈ ਵੀਰੇ ਬਟਨ ਤਾਂ ਚੱਕ ਵੀ ਥੋ ਠੀਕ ਹੈ ਠੀਕ ਠੀਕ ਹੈ ਬਈ ਠੀਕ ਹੈ ਬਈ ਪਲੇਟਫਾਰਮ ਲੱਗ ਜੂ ਬਾਕੀ ਨਾ ਹਾਂਜੀ ਹਾਂਜੀ ਬਈ ਠੀਕ ਹੈ ਬਈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਇਹ ਤੁਸੀਂ ਕੰਡੀਸ਼ਨ ਦੇਖ ਸਕਦੇ ਹੁਣ ਟਰੈਕਟਰ ਦੀ ਤੇ ਮਗਰੋਂ ਬਾਅਦ ਚੋਂ ਤੁਹਾਨੂੰ ਇਹ ਟਰੈਕਟਰ ਦੀ ਪਛਾਣ ਨਹੀਂ ਆਉਣੀ ਵੀ ਉਹੀ ਟਰੈਕਟਰ ਹੈ ਕਿਵੇਂ ਜੋੜ ਲਾ ਕੇ ਸਿੱਧੀਆਂ ਬਣਾਈਆਂ ਆਪਣੇ ਹਾਂ ਇਹ ਸਾਰਾ ਉਹਦਾ ਸੈੱਟ ਕਰਕੇ ਫਿਰ ਤਿਆਰ ਕਰਨ ਲੱਗਣਾ ਨਾ ਠੀਕ ਇਹ ਵਾਵਾਂਗੇ ਟਰੈਕਟਰ ਆਪਾਂ ਚੈੱਕ ਕਰਾਂਗੇ ਇਹਨੂੰ ਜੀ ਹਾਂਜੀ ਹਾਂਜੀ ਇਹਨੂੰ ਇੰਜਨ ਕਸਟਮਰ ਕਰ ਸਾਡੇ ਇੰਜਨ ਸਹੀ ਆ ਹਾਂਜੀ ਹਾਂਜੀ ਆਪਾਂ ਫਿਰ ਚੈੱਕ ਕਰਾਂਗੇ ਹਾਂ ਆਪ ਤਸੱਲੀ ਕਰਨੀ ਹੈ ਨਾ ਠੀਕ ਵੀ ਕਿਸੇ ਪ੍ਰਕਾਰ ਦਾ ਕੋਈ ਲਾਂਭਾ ਜਾਂ ਦਿੱਕਤ ਨਾ ਰਹੇ ਜੀ ਬਸ ਕਿਸੇ ਵੀ ਤਰੀਕੇ ਦੀ ਪੈਸੇ ਲਾਏ ਦਾ ਹਾਂ ਇਹਦੇ ਪੈਸੇ ਇੰਨੇ ਲੱਗ ਜਾਣੇ ਜੀ ਹਾਂਜੀ ਹਾਂਜੀ ਚੈੱਕ ਨਾ ਕਰਿਆ ਆਪਾਂ ਹਾਂਜੀ ਲਾਂਭਾ ਵੇਖੋ ਜੀ ਹਾਂ ਨਹੀਂ ਸਹੀ ਗੱਲ ਸਹੀ ਗੱਲ ਠੀਕ ਹੈ ਆਹ ਬਾਈ ਦੀ ਦੁਕਾਨ ਆ ਸਾਹਮਣੇ ਗੇਲਾ ਟਰੈਕਟਰ ਵਰਕਸ਼ਾਪ ਦੇ ਨਾਂ ਤੇ ਹਾਂ 9 ਕਿਲੋਮੀਟਰ ਬਾਈ ਕਹਿੰਦੇ ਇੱਧਰ ਕੋਟਕਪੂਰਾ ਰਹਿ ਗਿਆ ਜੀ ਇਸ ਪਾਸੇ ਨੂੰ ਮੋਗੀ ਨੂੰ ਸੜਕ ਜਾਂਦੀ ਹੈ ਜਮਾਂ ਗੁਰਦੁਆਰੇ ਦੇ ਬਿਲਕੁਲ ਨਾਲ ਬਾਈ ਦੀ ਵਰਕਸ਼ਾਪ ਚਲੋ ਠੀਕ ਆ ਬਾਈ ਜੇ ਵੀਡੀਓ ਚੰਗੀ ਲੱਗੀ ਬਾਈ ਬਣੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਬਾਕੀ ਤੁਹਾਨੂੰ ਮਿਲਾਂਗੇ ਆਪਾਂ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ ਜਦੋਂ ਟਰੈਕਟਰ ਸਾਹਮਣੇ ਵਾਲਾ ਉਹ ਹੋ ਗਿਆ ਤਿਆਰ ਅਤੇ ਬਸ ਅਸੈਂਬਲ ਕਰਨ ਵਾਲਾ ਰਹਿ ਗਿਆ ਉਸ ਤੋਂ ਬਾਅਦ ਤੁਹਾਨੂੰ ਵੀਡੀਓ ਆਪਾਂ ਨਵੀਂ ਬਣਾ ਕੇ ਦਿਖਾਵਾਂਗੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਨਾਲ ਜੁੜਨ ਵਾਸਤੇ